ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਸਲੇਮਪੁਰ, ਹੇੜੀਕੇ, ਸ਼ੇਰਪੁਰ, ਫਤਿਹਗੜ੍ਹ, ਪੰਜਗਰਾਈਆਂ ਅਤੇ ਖੇੜੀ ਚਾਹਲ ਸਮੇਤ 2 ਦਰਜਨ ਤੋਂ ਵੱਧ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਲਈ ਚੈੱਕ ਦਿੱਤੇ। ਇਸੇ ਦੌਰਾਨ ਪੱਤਰਕਾਰਾਂ ਵੱਲੋਂ ਭਰਤੀ ਸੰਬੰਧੀ ਪੁੱਛੇ ਗਏ ਸਵਾਲਾਂ ਦੇ ਜਵਾਬ ਵਿੱਚ ਮੁੱਖ ਮੰਤਰੀ ਬਾਦਲ ਨੇ ਕਿਹਾ ਕਿ ਵੱਖ-ਵੱਖ ਵਿਭਾਗਾਂ ਵਿੱਚ ਭਰਤੀ ਪ੍ਰਕਿਰਿਆ ਚੱਲ ਰਹੀ ਹੈ ਅਤੇ ਅਧਿਆਪਕਾਂ ਦੀ ਭਰਤੀ ਦਾ ਕੰਮ ਕਾਫੀ ਹੱਦ ਤੱਕ ਮੁਕੰਮਲ ਹੋ ਗਿਆ ਹੈ। ਇਸ ਮੌਕੇ ਨੇ ਕਿਹਾ ਕਿ ਸਰਕਾਰ ਨੇ ਕਿਸਾਨਾਂ ਨੂੰ ਟਿਊਬਵੈੱਲਾਂ ਦੀ ਮੁਫ਼ਤ ਬਿਜਲੀ ਦੇਣ ਤੋਂ ਇਲਾਵਾ ਹੁਣ 50,000 ਰੁਪਏ ਤੱਕ ਦੇ ਖੇਤੀ ਕਰਜ਼ੇ ਬਿਨ ਵਿਆਜ ਯਕੀਨੀ ਬਣਾਏ ਨੇ। ਇਸ ਤੋਂ ਇਲਾਵਾ ਕੈਂਸਰ ਅਤੇ ਹੈਪੇਟਾਈਟਿਸ ਸੀ ਵਰਗੇ ਬਿਮਾਰੀਆਂ ਦਾ ਮੁਫ਼ਤ ਇਲਾਜ ਦੀ ਵਿਵਸਥਾ ਵੀ ਕੀਤੀ ਗਈ ਹੈ। ਔਰ ਨਹਿਰ ਪਟਨਾ ਸਵਾਪ ਜੇ ਆਪਣਾ ਸਭ ਤੋਂ ਜ਼ਿਆਦਾ ਜਿਹਦੇ 'ਤੇ ਸਾਰਿਆਂ ਦੀ ਖੁਸ਼ਹਾਲੀ ਹੈ, ਅਸੀਂ ਕਿਸਾਨ ਦੀ ਨਹੀਂ ਸਾਰੇ ਪੰਜਾਬ ਦੀ ਖੁਸ਼ਹਾਲੀ ਜਿਹੜੀ ਖੇਤੀਬਾੜੀ ਦੀ। ਪਤਾ ਹੈ ਮੈਂ ਹਾਊਸ 'ਚ ਵੀ ਕਿਹਾ, ਬਾਹਰ ਵੀ ਕਹਿੰਦੇ ਹਾਂ, ਰੋਜ਼ ਕਹਿੰਦੇ ਜਿੱਥੇ ਮੁੱਦਾ ਹੋ ਕਿ ਅਸੀਂ ਸਭ ਕੁਛ ਇਸ ਦੀ ਦਾਤ ਦੇ ਲਵਾਂਗੇ, ਪਾਣੀ ਨਹੀਂ ਜਾਣ ਦੇਗਾ। ਪਾਣੀ ਜਿੰਦ ਜਾਣ ਪੈਂਡਿੰਗ ਨਹੀਂ, ਐਡਵਰਟਾਈਜ਼ਮੈਂਟ ਹੋ ਗਿਆ, ਟੀਚਰਾਂ ਦੀ ਸਿਲੈਕਸ਼ਨ ਹੋ ਗਿਆ, ਹੋਰ ਟੀਚਰਾਂ ਦੀ ਐਡਵਰਟਾਈਜ਼ ਹੋ ਗਈ ਹੈ, ਉਹਨਾਂ ਨੌਕਰੀ ਦੇ ਨੌਕਰੀ ਬਦਲ ਗਏ। ਮੈਂ ਇੱਕ ਚੀਜ਼ ਆਦਾ ਕਿ ਦਲ ਬਦਲੋ ਤੁਸੀਂ।